देखो लोगों ने बहुत रौला पाया भी NLM ਦੇ ਕੇਸ ਨਹੀਂ ਹੁੰਦੇ, ਪੰਜਾਬ 'ਚ ਨਹੀਂ ਹੁੰਦੇ, ਸਾਰੇ ਮੁਲਕ 'ਚ ਹੁੰਦੇ ਨੇ, ਪੰਜਾਬ 'ਚ ਨਹੀਂ ਹੁੰਦੇ। ਉਹਦੇ ਪਿੱਛੇ ਮੈਨੂੰ ਤਾਂ ਕੋਈ ਰੀਜ਼ਨ ਪਹਿਲਾਂ ਵੀ ਨਹੀਂ ਸੀ ਲੱਗਦਾ, ਅੱਜ ਵੀ ਨਹੀਂ ਹੈਗਾ। ਜਿਸ ਸੈਂਟਰ ਸਰਕਾਰ ਦੀ ਸਕੀਮ ਹੈ NLM ਦੀ ਹੈਗੀ ਹੈ, ਉਹ ਵੀ ਮੰਨਦੇ ਨੇ ਜਿਹੜੇ ਇਹ ਕਹਿੰਦੇ ਨੇ ਵੀ ਲੋਨ ਨਹੀਂ ਹੁੰਦੇ। ਅਸੀਂ ਵੀ ਕਹਿੰਦੇ ਕਿ NLM ਦੀ ਸਕੀਮ ਹੈਗੀ ਹੈ। ਪੰਜਾਬ ਨਾਲ ਕਿਉਂ ਵਿਤਕਰਾ ਮੇਰੀ ਸਮਝ ਤੋਂ ਬਾਹਰ ਸੀਗਾ। ਫਿਰ ਅਸੀਂ ਦਿੱਲੀ ਤੱਕ ਪਤਾ ਕੀਤਾ, ਆਪਣੇ ਡਿਪਟੀ ਡਾਇਰੈਕਟਰ ਸਾਹਿਬ ਐਨੀਮਲ ਹਸਬੈਂਡਰੀ ਵਾਲਿਆਂ ਤੋਂ ਪਤਾ ਕੀਤਾ, NLM ਦੇ ਹੈੱਡ ਆਫਿਸ ਜਾ ਕੇ ਪਤਾ ਕੀਤਾ। ਸਭ ਨੇ ਦੱਸਿਆ ਕਿ ਕੋਈ ਇਹੋ ਜਿਹੀ ਗੱਲਬਾਤ ਨਹੀਂ, ਕੇਸ ਹੁੰਦੇ ਨੇ,